श्लोक मोहल्ला पहला, गौ ब्राह्मण को कर लावो गोबर तरन न जाई। बहुवचन ये दो आदमी ते अटैक है, एक छतरी ते अटैक है, एक ब्राह्मण ते। पैसा सूदर का बेचारे पुछता कौन सी, उन्होंने नाम टैक्स लगते सीगे। जिहड़ी जमीन सीगी वह तो छतरियों को सी, सरदारी उन्होंने कोल सी, पिंड उन्होंने बख्शे हुए सी। जिहड़ा ब्राह्मण सीगा वह गुरु सी, गऊ चाहे ब्राह्मण की है, ब्राह्मणों को गौं ज़्यादा होंदिया सी, क्यों दान जो लेंदे सी गऊ का, ब्राह्मणों को गौं दान कर देते ना लोग, तो दान करके गऊ ज़्यादा हो जाती है। गोधन गोधन कहते सी भी गऊ किनिया ने मेरे को, टैक्स गऊ नू जरूर लगता सी, छत लाते भाई चरांदा होंदिया सी बाहर वेले, जमीन तो कोई बहुत नहीं सी, वेलिया तो आमदन होंगी सी, वेलिया जो पशु चल जाते सी वह पशु से टैक्स लगता सी, यही आमदन होती सी जमीन तो, और कोई होर की आमदन होनी है, या घर रख्या होया वो कट लो, वो जानवर नहीं सी जाते उस एरिए, घा बेच देते सी, कट के सुका के पशुओं को पा देते, कोई पट्ठे पुठे नहीं बीजता, कोई आबादी थोड़ी सी। गौ ब्राह्मण को कर लावो, इन तो टैक्स लाने तुम, पंडित भी पंडित दे कहे तो कानून चल बनते, बना है पंडित दे ही ने मनुस्मृति है, कानून वो चलता, पंडित दे कहे दे बिना कोई कानून नहीं सी बनता, जो पंडित विरोध करे कानून नहीं सी चलता। पंडित सहमत है टैक्स लाने को, गौ को टैक्स ला, पंडित ये गल प्रचार करता भी गौ माता है, तो जरा वेले वाला वह भी मानता गौ माता, पूजता वो गोबर पवित्र मानता, चौंका करता, वो कहना भाई गऊ ब्राह्मण की हो चाहे गौ किसी की होनू तो टैक्स लाया हो, फिर गोहा तो तार दूंगा है, गोबर पवित्र मानते हो, गोबर ना तर जाऊंगे ये ना, जो खाती है वो टैक्स है, वह गोबर बनता, जो खाना उसे तो गोबर बनना, वो भुखी मर जाए चाहे टैक्स बिना खान नहीं देते, मुल ना देने खाण, जो खाता उन्हें मुलदा ही खाता ना टैक्स दे के, तो गोबर फिर पवित्र है थोड़े वास्ते, आ गल कही होर की कहने, कम से कम इन तो छूट दे देंगे गऊ नू भी पाई, ये तो कोई टैक्स नहीं, यह गोबर पवित्र है, गौ माता पवित्र है, गोबर तरन ना जाई, गोबर ना तर किवें तर जाओगे तुसी, धोती टिक्का ता जप माली धान मलेच्छा खाई, धोती बन ली टिक्का ला लिया ता जप माली, आ जापण नू माला फड़ लिया ते गल च पा ली धान मलेच्छा खाई, धान जिहड़ा चढ़ावा तुसी खाने किरत करके नहीं खाते, चढ़ावे का धान खाते मलेच्छा, हाँ मलेच्छा धान होंगे, एक तो होंगे सच का प्रचार करके जो खा लवे वह मलेच्छा धान नहीं होता, ठगी मार के खाना मलेच्छा धान होता, किसी को कहता तेरे से साढ़ सती है, किसी को कहता तेरे से शनि का ग्रह है, किसी को कुछ कहता किसी को कुछ कहता, ब्लैकमेल करके ना धर्म के नाम से झूठ बोल के डरा के ये जरा उन्होंने लैके खाना है ना, ये मलेच्छा धान है, क्योंकि नीयत नहीं ना ठीक रही, बद नीयती जी कमाई करनी है, बद नीयती किसी तो पैसा लेना वो मलेच्छा धान है, नहीं तो सखी दे संतोखी खाए, परमेश्वर दे रहा सखी है, खाने वाले संतोखी नहीं हैं, बस घाट इस गल की है, जे सखी दे संतोखी खावे फिर तो कोई झगड़ा ही नहीं, झगड़ा जद पैदा होता खाने वाला संतोखी नहीं, उन्होंने संतोख नहीं, वो कहता सारा ही मैनू दे दे बाकियों भुखे मार दे,
ਤੇ ਸਾਰੇ ਸੰਤੋਖੀ ਹੁਣ ਕੋਈ ਝਗੜਾ ਹੀ ਨਹੀਂ ਹੈ। ਝਗੜਾ ਸੰਤੋਖ ਤੋਂ ਸੰਤੋਖ ਦੀ ਘਾਟ ਕਰਕੇ ਸੰਤੋਖ ਦੀ ਅਣਹੋਂਦ ਕਰਕੇ ਝਗੜਾ ਸਾਰਾ। ਅੰਤਰ ਪੂਜਾ ਪੜ੍ਹੇ ਕਿਤੇਬਾਂ ਸੰਜਮ ਤੁਰਕਾ ਭਾਈ। ਅੰਦਰ ਵਰ ਕੇ ਲੋਕੇ ਪੂਜਾ ਕਰਦਾ ਆਪਣੇ ਪੁੱਤਰ ਨੂੰ, ਠਾਕੁਰ ਦੀ ਜੇ ਪੂਜਾ ਕਰਦਾ ਜੇ ਆਪਣੇ ਗ੍ਰੰਥ ਪੜ੍ਹਦਾ ਉਹ ਤਾਂ ਪੜ੍ਹਦਾ, ਅੰਦਰ ਲੋਕੇ ਡਰਦਾ ਮੁਸਲਮਾਨੀ ਰਾਜ ਹੈ। ਬਾਹਰ ਜਿਹੜੀ ਪ੍ਰਗਟ ਰੂਪ 'ਚ ਸੰਜਮ ਕਰਦਾ ਕਰ ਉਹ ਦਿਖਾਵੇ ਦੇ, ਜਿਵੇਂ ਭਾਖਿਆ ਕਾ ਪੁੱਠਾ ਬੱਕਰਾ ਖਾਣਾ, ਉਹਨਾਂ ਤੋਂ ਹਲਾਲ ਕਰਵਾ ਲਿਆ ਉਹਨਾਂ ਨੂੰ ਖੁਸ਼ ਕਰਨ ਵਾਸਤੇ, ਕਿਤੇਬ ਜਿਹੜੀ ਉਹਨਾਂ ਦੀ ਕੁਰਾਨ ਨੂੰ ਬਾਹਰ ਸਮਾਂ ਬਹਿ ਕੇ ਪੜ੍ਹਦੇ। ਅੰਤਰ ਪੂਜਾ ਬੜੇ ਕਿਤੇਬਾਂ ਉਹ ਉਹਨਾਂ ਦੀ ਕਿਤੇਬ ਪੜ੍ਹਦਾ, ਉਹ ਤਾਂ ਪੜ੍ਹਦਾ ਬਾਹਰ ਦਰਾਂ 'ਚ ਬੈਠ ਕੇ ਚੌੜੇ 'ਚ ਬੈਠ ਕੇ ਜਿੱਥੇ ਉਹ ਦੇਖਣ ਲੋਕ। ਪੂਜਾ ਕਰਦਾ ਅੰਦਰ ਡਰਦਾ, ਜਿਹੜਾ ਆਦਮੀ ਧਰਮ ਦੇ ਰਸਤੇ 'ਚ ਡਰਪੋਕ ਹੈ ਉਹ ਧਾਰਮਿਕ ਬੰਦਾ ਹੁੰਦਾ ਹੀ ਨਹੀਂ। ਇਹ ਕਮੀ ਖਾਲਸੇ 'ਚ ਨਹੀਂ ਰਹੀ, ਸਿੱਖਾਂ 'ਚ ਨਹੀਂ ਰਹੀ। ਉਹ ਧਰਮ ਦੇਖੋ, ਧਰਮ ਹਿੰਦੂ ਦਾ ਬ੍ਰਾਹਮਣ ਦਾ ਵੀ ਹੈ, ਉਹ ਡਰ ਗਿਆ ਕੰਪਰੋਮਾਈਜ਼ ਕਰ ਲਿਆ। ਧਰਮ ਯੋਗੀਆਂ ਦਾ ਵੀ ਹੈ, ਜਾਂ ਤਾਂ ਭੱਜ ਗਏ ਜਾਂ ਕੰਪਰੋਮਾਈਜ਼ ਕਰ ਲਿਆ ਯੋਗੀਆਂ ਨੇ। ਖਾਲਸੇ ਨੇ ਰਿਐਕਸ਼ਨ ਕਰ ਲਿਆ ਸਿੱਖਾਂ, ਉਹ ਅੜ ਗਏ ਅਤੇ ਅੜ ਕੇ ਤਸੀਹੇ ਚੱਲ ਲਏ, ਝਗੜੇ ਕਰ ਲਏ, ਲੜਾਈਆਂ ਲਾਡੀਆਂ ਉੱਜੜ ਕੇ ਸਭ ਕੁਛ ਕਰ ਲਿਆ, ਪਰ ਬਣਾ ਕੇ ਹਟੇ। ਡਰਨਾ ਨਹੀਂ, ਡਰ ਕੇ ਰਾਹ ਨਹੀਂ ਬਦਲ, ਭੈ ਦੇ ਵਿੱਚ ਰਾਹ ਨਹੀਂ ਬਦਲ। ਇਹੀ ਗੱਲ ਸੀ ਗੁਰੂ ਘਰ ਦੀ, ਹੋਰ ਕੀ ਸੀ? ਗੁਰੂ ਘਰ ਦੀ ਕੀ ਗੱਲ ਸੀ? ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤਾ, ਨਾ ਤਾਂ ਅਸੀਂ ਧਰਮ ਦੇ ਨਾਂ 'ਤੇ ਕਿਸੇ ਨੂੰ ਭੈ ਕਰੀ ਦਈਏ, ਭੈ ਨਾਲ ਆਪਣਾ ਧਰਮ ਚਲਾਈਏ, ਨਾ ਕਿਸੇ ਦੇ ਭੈ ਨਾ ਉਹਦਾ ਧਰਮ ਅਸੀਂ ਬਣੀਏ। ਭੈ ਕਾਹੂ ਕੋ ਦੇਤ ਨਾ ਹੈ ਨਾ ਭੈ ਮਾਨਤ, ਨਾ ਕਿਸੇ ਦੀ ਭੈ ਮੰਨਦੇ। ਇਹ ਗੱਲ ਐਲਾਨ ਨਾ ਕਹਿ ਦੇਣੀ ਸੌਖੀ ਗੱਲ ਨਹੀਂ ਸੀ ਉਸ ਵੇਲੇ, ਜਦੋਂ ਕਿ ਪ੍ਰੈਸ਼ਰ ਦੇ ਨਾਲ ਧਰਮ ਪਰਿਵਰਤਨ ਹੋ ਰਿਹਾ ਸੀ। ਇਹ ਗੱਲ ਜਦੋਂ ਕਹੀ, ਜਦੋਂ ਆ ਕੇ ਉਹਨਾਂ ਨੇ ਪੰਡਤਾਂ ਨੇ ਕਿਹਾ ਵੀ ਤੁਸੀਂ ਸਾਡੇ ਗੁਰੂ ਹੋ, ਤੁਸੀਂ ਸਾਡੇ ਧਰਮ ਦੀ ਰੱਖਿਆ ਕਰੋ, ਉਦੋਂ ਸ਼ਲੋਕ ਲਿਖੇ ਨੇ। ਉਹ ਕਹਿੰਦੇ ਵੀ ਗੁਰੂ ਨੂੰ ਸਦੋ, ਸਾਡੇ ਗੁਰੂ ਨੂੰ ਮੁਸਲਮਾਨ ਬਣਾ ਲਓ, ਅਸੀਂ ਸਾਰੇ ਬਣ ਜਾਵਾਂਗੇ। ਉਦੋਂ ਉਹਨਾਂ ਨੇ ਕਿਹਾ ਪੈ ਕਾਹੂ ਕੋ ਦੇਤ ਨਾ ਨਾ ਪੈ ਮਾਨਤਾ, ਨਾ ਅਸੀਂ ਕਿਸੇ ਨੂੰ ਪੈ ਦਈਏ ਨਾ ਕਿਸੇ ਦੀ ਪੈ ਮੰਨੀਏ। ਹਸ਼ਰ ਕੁਛ ਵੀ ਹੋਵੇ, ਹਸ਼ਰ ਉਹ ਹੋਇਆ ਜੋ ਹੋਇਆ ਪਤਾ ਹੀ ਹੈ, ਹਸ਼ਰ ਜੋ ਮਰਜ਼ੀ ਹੋਵੇ ਪਰ ਪੈ ਨਹੀਂ ਮੰਨਣੀ। ਦਿਆਲਾ ਹੈ, ਸਤੀਦਾਸ ਹੈ, ਮਤੀਦਾਸ ਹੈ, ਸਾਰੇ ਹੀ ਨੇ, ਗੁਰੂ ਤੇਗ ਬਹਾਦਰ ਵੀ, ਸਾਰੇ ਹੀ ਸ਼ਹੀਦ ਹੋਏ, ਸਿੱਖ ਪਹਿਲਾਂ ਸ਼ਹੀਦ ਹੋਏ, ਪੈ ਨਹੀਂ ਬਣੀ। ਪਰ ਇਹ ਹੋਇਆ ਰਿਐਕਸ਼ਨ, ਇਹ ਅੜ ਗਏ। ਉਹ ਅੜੇ ਨਹੀਂ, ਜੋਗੀ ਨਹੀਂ ਅੜੇ, ਪੰਡਿਤ ਨਹੀਂ ਅੜੇ, ਪੰਡਿਤ ਦਾ ਕੰਪਰੋਮਾਈਜ਼ ਹੈ। ਦੇਖੋ ਅੰਤਰ ਪੂਜਾ ਪੜ੍ਹੇ, ਇਹ ਹੈ ਹਿਸਟਰੀ, ਗੁਰਬਾਣੀ 'ਚ ਹਿਸਟਰੀ ਪਈ ਹੈ, ਸਾਨੂੰ ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹਿਸਟਰੀ ਪੜ੍ਹਨ ਵਾਸਤੇ, ਗੁਰਬਾਣੀ 'ਚ ਪਈ ਹੈ ਹਿਸਟਰੀ। ਇਸੇ ਤੁਸੀਂ ਵਿਆਖਿਆ ਕਰ ਲਓ, ਸਾਰੀ ਹਿਸਟਰੀ ਹੈ, ਹੋਰ ਕੀ ਹੈ। ਇਹ ਹਿਸਟਰੀ ਸੱਚੀ ਹੈ, ਬਾਹਰ ਵਾਲੀ ਝੂਠੀ ਹੋਊਗੀ, ਖਬਰੇ ਕਿਸੇ ਨੇ ਕੀ ਲਿਖ ਦਿੱਤਾ। ਅੰਦਰ ਪੂਜਾ ਕਰਦੇ ਨੇ ਲੋਕ ਕੇ ਡਰਦੇ, ਸਾਨੂੰ ਦੇਖਣਾ ਲੈਣ, ਆਪਣਾ ਧਰਮ ਵੀ ਅੰਦਰ ਅੰਦਰੋਂ ਧਰਮ ਨਹੀਂ ਛੱਡਿਆ ਹੋਇਆ, ਪਰ ਡਰਦੇ ਬਾਹਰ ਕਿਤੇ ਪੜ੍ਹਦੇ ਨੇ ਉਹਨਾਂ ਦੀ ਪੜ੍ਹੇ ਕਿਤੇਬਾਂ। ਸੰਜਮ ਕਿਹਾ ਜਿਹਾ ਕਰਦੇ ਨੇ, ਸੰਜਮ ਤੁਰਕਾ ਭਾਈ, ਯਾਨੀ ਜੋ ਵਰਤਾਓ ਕਰਦੇ ਨੇ, ਜੋ ਕਿਰਿਆ ਕਰਮ ਕਰਦੇ ਨੇ, ਕਰਮ ਕਾਂਡ ਕਰਦੇ ਨੇ, ਸੰਜਮ ਕਰਮ ਕਾਂਡ ਨੂੰ ਕਹਿੰਦੇ ਨੇ। ਉਹ ਤੁਰਕਾ ਵਾਲਾ ਹੀ ਕਰਦੇ, ਮੁਸਲਮਾਨਾਂ ਵਾਲਾ ਕਰਦੇ, ਸੰਜਮ ਤੁਰਕਾ ਭਾਈ। ਛੋਡੀ ਲੈ ਪਾਖੰਡਾ, ਨਾਮ ਲਈਆ ਜਾਇ ਤਰਨ ਦਾ, ਕਹਿੰਦੇ ਪਖੰਡ ਛੱਡਦੇ, ਇਸ ਪਖੰਡ ਨਾਲ ਕੁਛ ਨਹੀਂ ਮਿਲਣ ਵਾਲਾ। ਹਾਂ, ਹਕੂਮਤ ਤੋਂ ਤੈਨੂੰ ਥੋੜ੍ਹੀ ਜਿਹੀ ਸਿੰਪਥੀ ਮਿਲ ਜੂਗੀ, ਜਾਨ ਬਖਸ਼ੀ ਹੋ ਜੂਗੀ, ਹੋਰ ਕੁਛ ਨਹੀਂ ਹੈ। ਧਰਮ 'ਚੋਂ ਕੁਛ ਨਹੀਂ ਮਿਲਣ ਵਾਲਾ ਇਹਦੇ ਨਾਲ, ਨਾ ਇਹ ਲਈਏ ਜਾਇ ਤਰਨ ਦਾ, ਜੇ ਤੈ ਤਰਨਾ ਸੱਚ ਨਾਲ ਜੁੜ ਜਾ, ਨਾਮ ਨਾਲ ਜੁੜ ਜਾ। ਨਾ ਵੇਦ ਵਿੱਚ ਹੈਗਾ ਤੇਰੇ ਕੋਲ ਵੀ ਨਾਮ ਹੈਗਾ, ਵੇਦਾਂ ਮੈਂ ਨਾਮ ਉੱਤਮ ਸੋਸ ਮੈਂ ਨਾ ਹੀ
ਫਿਰੇ ਜਿਉਂ ਬੇਤਾਲਿਆ। ਨਾਮ ਲੈ ਤੂੰ ਦੱਸ ਵੀ ਜਿਹੜਾ ਸੁਪੀਰੀਅਰ ਧਰਮ ਸੁਪੀਰੀਅਰ ਗਿਆਨ ਅੱਲਾ ਹੈਗਾ, ਤੁਸੀਂ ਵੀ ਮੰਨਦੇ ਹੋ ਅੱਲਾ ਹੈਗਾ, ਦੱਸੋ ਅੱਲਾ ਕੀ ਹੈ, ਕਿਆ ਅਸੀਂ ਦੱਸਦੇ ਅੱਲਾ ਕੀ ਹੈ, ਚਲੋ ਗੱਲ ਖਤਮ ਹੋਈ। ਅਸੀਂ ਇਹ ਨਹੀਂ ਕਹਿੰਦੇ ਵੀ ਅੱਲਾ ਨੂੰ ਅਸੀਂ ਵਾਹਿਗੁਰੂ ਕਹਿਣਾ, ਇਹ ਝਗੜਾ ਨਹੀਂ ਹੈਗਾ ਇਸ ਦਾ। ਅਸੀਂ ਅੱਲਾ ਨੂੰ ਖੁਦਾ ਵਾਹਿਗੁਰੂ ਨੂੰ ਖੁਦਾ ਨਹੀਂ ਕਹਿਣਾ, ਇਹ ਝਗੜਾ ਨਹੀਂ ਹੈ ਗੁਰੂ ਘਰ, ਇਹ ਨਹੀਂ ਝਗੜਾ ਹੈਗਾ ਸਾਡਾ। ਤੁਸੀਂ ਅੱਲਾ ਅੱਲਾ ਕਹਿ ਲਓ ਕੋਈ ਗੱਲ ਨਹੀਂ, ਖੁਦਾ ਕਹਿ ਲਓ ਖੁਦਾ ਕਹਿ ਲਓ, ਪਰ ਹੈ ਕੀ ਉਹ, ਜਾਂ ਉਹ ਸਮਝਾ ਦਿਉ ਤੁਸੀਂ, ਇਹ ਸਮਝਾ ਸਮਝ ਲਓ ਸੱਤੇ। ਜਿਹੜਾ ਸਮਝਾ ਨਹੀਂ ਸਕਦਾ ਉਹਦੇ ਕੋਲ ਘੱਟ ਗਿਆਨ, ਉਹ ਅਸਲੀ ਮੁਸਲਮਾਨ ਨਹੀਂ ਹੈ। ਜਿਹੜਾ ਖੁਦਾ ਤੱਕ ਪਹੁੰਚ ਨਹੀਂ ਜਿਹਦੀ, ਉਹ ਅਸਲੀ ਮੁਸਲਮਾਨ ਨਹੀਂ ਹੈ। ਇਹੀ ਤਰੀਕਾ ਵਰਤਿਆ, ਇਹੀ ਤਰੀਕਾ ਵਰਤਿਆ ਗੁਰੂ ਘਰ ਨੇ, ਪੰਚਮ ਪਾਤਸ਼ਾਹ ਨੇ, ਇਸੇ ਕਰਕੇ ਉਹ ਮੀਆਂ ਮੀਰੋ ਨਹੀਂ ਕਾਇਲ ਹੋਏ ਨੇ। ਖੁਦਾ ਤੱਕ ਜਿਹਦੀ ਪਹੁੰਚ ਹੈ ਉਹ ਅਸਲੀ ਮੁਸਲਮਾਨ ਹੈ, ਆ ਜਿਹਦੀ ਖੁਦਾ ਤੱਕ ਪਹੁੰਚ ਨਹੀਂ ਉਹ ਅਸਲੀ ਮੁਸਲਮਾਨ ਹੈ, ਦੱਸੋ। ਕਬੀਰ ਕਹਿੰਦਾ ਅੱਬਲ ਅੱਲੋ ਨੂਰ ਪਾਇਆ, ਨੂਰ ਅੱਲੋ ਨੇ ਪਾਇਆ, ਅੱਲਾ ਨੇ ਪਾਇਆ, ਫਿਰ ਕੀ ਹੋ ਗਿਆ, ਜਿਹਨੂੰ ਅੱਲਾ ਕਹਿ ਤਾਂ ਫਿਰ ਕੀ ਹੋ ਗਿਆ। ਰਾਮ ਵੀ ਅੱਲਾ ਵੀ ਸਾਰੇ ਲਫ਼ਜ਼ ਵਰਤੇ ਨੇ, ਸ਼ਬਦਾਂ ਦੇ ਵਿੱਚ ਕਮੀ ਨਹੀਂ, ਕਮੀ ਸ਼ਬਦਾਂ ਦੇ ਅਰਥਾਂ 'ਚ ਹੈ। ਜਦ ਤੁਸੀਂ ਰਾਮ ਡੁਪਲੀਕੇਟ ਖੜਾ ਕਰ ਲਿਆ, ਅਸਲੀ ਰਾਮ ਛੱਡਤਾ, ਨਹੀਂ ਤਾਂ ਕਹਿੰਦੇ ਰਾਮ ਸਭ ਦੇ ਵਿੱਚ, ਫਿਰ ਉਹ ਦਸਰਤ ਦਾ ਮੁੰਡਾ ਰਾਮ ਸਾਰਿਆਂ 'ਚ ਕਿਵੇਂ ਹੋ ਗਿਆ ਬਈ, ਜਦੋਂ ਜੰਮਿਆ ਨਹੀਂ ਸੀ ਉਦੋਂ ਕਿਹੜਾ ਰਾਮ ਸੀ ਸਾਰਿਆਂ 'ਚ, ਉਸੇ ਨੂੰ ਕਿਉਂ ਰਾਮ ਕਹਿੰਦੇ ਤੁਸੀਂ। ਉਹ ਪਰਸ਼ੁਰਾਮ ਉਦੋਂ ਬੜਾ ਹੈ, ਪਰਸ਼ੁਰਾਮ ਦੇ ਨਾਲ ਵੀ ਰਾਮ, ਉਹ ਰਾਮ ਕਿਹੜਾ ਜਿਹੜਾ ਪਰਸ਼ੁਰਾਮ ਦੇ ਨਾਲ ਲੱਗਿਆ ਹੋਇਆ, ਪਰਸ਼ੁਰਾਮ ਤੋਂ ਉਦੋਂ ਬੜਾ ਰਾਮ ਤੋਂ ਵੀ, ਰਾਮ ਦਾ ਸ਼ਬਦ ਪਹਿਲਾਂ ਦਾ ਕਿਤੇ ਰਾਮਚੰਦਰ ਤੋਂ ਸ਼ੁਰੂ ਹੋਇਆ, ਪਰਸ਼ੁਰਾਮ ਤਾਂ 21 ਕੁਲਾਂ ਪਹਿਲਾਂ ਮਾਰੀਆਂ ਨੇ ਇਹਨਾਂ ਦੀਆਂ, ਕਹਿੰਦੇ ਇਹੀ ਕਹਿੰਦੇ ਨੇ ਮਾਰੀਆਂ ਨੇ, ਚਾਹੇ 21 ਪੀੜ੍ਹੀਆਂ, ਰਾਮਚੰਦਰ ਤੋਂ 21 ਪੀੜ੍ਹੀਆਂ ਪਹਿਲਾਂ ਹੈ ਪਰਸ਼ੁਰਾਮ, ਇਹਦਾ ਮਤਲਬ ਰਾਮ ਦਾ ਲਫ਼ਜ਼ ਉਦੋਂ ਵੀ ਹੈਗਾ। ਡੁਪਲੀਕੇਟ ਰਾਮ ਬਣਾ ਲਿਆ ਇਹਨਾਂ, ਸ਼ਾਇਦ ਹੀ ਗੱਲ ਹੈ, ਗੋਬਿੰਦ ਡੁਪਲੀਕੇਟ ਬਣਾ ਲਿਆ, ਡੁਪਲੀਕੇਟ ਬਣੀ ਗੁਰਬਾਣੀ, ਡੁਪਲੀਕੇਟ ਬਣੀ ਬਣ, ਸ਼ਿਵ ਨੂੰ ਬਾਣੀ ਮੰਨਦੀ ਹੈ ਪਰ ਡੁਪਲੀਕੇਟ ਸ਼ਿਵ ਨੂੰ ਨਹੀਂ ਮੰਨਦੀ, ਬੰਦਾ ਨਹੀਂ ਸ਼ਿਵ ਹੋ ਸਕਦਾ, ਜਨਮ ਨਹੀਂ ਲੈਂਦਾ, ਸ਼ਿਵ ਸ਼ਕਤੀ ਆਪ ਉਪਾਇ ਕੇ ਕਰਤਾ ਆਪੇ ਹੁਕਮ ਬਰਤਾ, ਕਰਤਾ ਹੀ ਸ਼ਿਵ ਹੈ। ਉਸੇ ਨੂੰ ਕਿਹਾ ਜਿਹੜੀ ਸ਼ਿਵਾ ਸ਼ਿਵ ਸ਼ਕਤੀ ਆਪ ਉਪਾਇ ਕੇ, ਜਿਹੜੀ ਉਹਨੇ ਸ਼ਕਤੀ ਪੈਦਾ ਕੀਤੀ ਹੈ ਸ਼ਿਵ ਨੇ, ਉਹਨੂੰ ਸ਼ਿਵਾ ਕਹਿੰਦੇ ਨੇ। ਦਸਮ ਪਾਸ਼ ਦੇਹ ਸ਼ਿਵਾ ਵਰ ਮੋਹੈ, ਸ਼ੁਭ ਕਰਮ ਤੇ ਕਾਬੂ ਹੋਣਾ ਡਰੂ। ਹੁਣ ਇਹ ਗੱਲ ਦੀ ਤਾਂ ਵਿਆਖਿਆ ਹੈ ਨਹੀਂ ਸੀ ਸਿੱਖਾਂ ਕੋਲ, ਅਲੱਗੀ ਗੱਲ ਹੀ ਸ਼ਿਵਾ ਤੇ, ਸ਼ਿਵਾ ਹੀ ਨਹੀਂ ਕਹਿਣ, ਦਸਮ ਗ੍ਰੰਥ ਨਹੀਂ ਸਾਡਾ, ਅਕਲ ਹੈ ਨਹੀਂ ਆਪ ਨੂੰ ਦਸਮ ਗ੍ਰੰਥ ਨੂੰ ਰੱਦ ਕਰਤਾ, ਸਮਝਾਉਣ ਦੀ ਸ਼ਕਤੀ ਨਹੀਂ ਸੀ, ਸਮਝਾਉਣ ਦੀ ਸਮਰੱਥਾ ਨਹੀਂ ਸੀ, ਫਿਰ ਸ਼ਿਵ ਨੂੰ ਕੱਢ ਦਿਓ ਉਹਨਾਂ ਦਸਮ, ਆਦਿ ਗੁਰੂ ਗ੍ਰੰਥ ਸਾਹਿਬ 'ਚ ਸ਼ਿਵ ਨੂੰ ਵੀ ਕੱਢ ਦਿਓ, ਦਸਮ ਗ੍ਰੰਥ ਤਾਂ ਜਿੱਥੇ ਤੱਕ ਇਹਨਾਂ ਵਾਲੇ ਸ਼ਿਵ ਦੀ ਗੱਲ ਹੈ। ਕਹਿੰਦੇ ਇੱਕ ਸ਼ਿਵ ਗਏ, ਇੱਕ ਸ਼ਿਵ ਭਏ, ਇੱਕ ਗਏ ਇੱਕ ਫਿਰ ਭਏ, ਰਾਮ ਔਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ, ਇਹਨਾਂ ਵਾਲੇ ਸ਼ਿਵ ਨੂੰ ਐਂ ਕੱਟਿਆ ਹੈ, ਇਹ ਸ਼ਿਵ ਨਹੀਂ ਹੈ, ਜੰਮਣ ਵਾਲਾ ਵਾਲਾ ਸ਼ਿਵ ਨਹੀਂ ਹੁੰਦਾ, ਸ਼ਿਵ ਨਾ ਜੰਮਦਾ ਨਾ ਮਰਦਾ, ਜਿਹਨੂੰ ਅਸੀਂ ਪਰਮੇਸ਼ਰ ਕਹਿੰਦੇ ਹਾਂ ਉਸਨੂੰ ਸ਼ਿਵ ਕਿਹਾ ਹੈ, ਜਿਹਨੂੰ ਵਿਸ਼ਨ ਕਿਹਾ ਹੋਇਆ ਉਹ ਵੀ ਪਰਮੇਸ਼ਰ ਨੂੰ ਕਿਹਾ ਹੈ, ਪਰਮੇਸ਼ਰ ਦਾ ਨਾਮ ਵਿਸ਼ਨ ਕੀ ਮਾਇਆ ਦੇ ਹੋਏ ਵੈਸ਼ਨੂੰ ਸੋ ਜਿਸ ਉੱਪਰ ਸੋ ਪ੍ਰਸੰਨ, ਵਿਸ਼ਨ ਕੀ ਮਾਇਆ ਦੇ ਹੋਏ, ਫਿਰ ਵਿਸ਼ਨ ਦੇ ਅਸਲੀ ਅਰਥ ਦੱਸੇ ਨੇ, ਵਿਸ਼ਨੂੰ ਤੇ ਵਿਸ਼ਨ ਤੇ ਅਲਰਜੀ ਨਹੀਂ ਹੈ ਗੁਰੂ ਘਰ ਨੂੰ, ਤੁਸੀਂ ਵਿਸ਼ਨੂੰ ਆਦਮੀ ਨੂੰ ਕਿਵੇਂ ਬਣਾ ਲਿਆ, ਗੱਲ ਇਹ ਹੈ ਵਿਸ਼ਨ ਤੇ ਅਲਰਜੀ ਨਹੀਂ, ਸਹੀ ਵਿਸ਼ਨ ਕੌਣ ਹੈ, ਸੋਧੇ ਸਿਮਰਤ ਸ਼ਾਸਤਰ ਸੋਧ ਕੇ ਲਫ਼ਜ਼ ਸਾਰੇ, ਇਹ ਸਾਰੀ ਭਾਸ਼ਾ ਸੋਧ ਕੇ, ਵਿਦਿਆ ਸੋਧੇ ਤਤ ਗਿਆਨ ਤੇ ਲਿਆ,
तत् ज्ञान बनाता। वेद पुराण सिमृति सुधाखर सुखमणी साहब दे वेद पुराण सिमृति दे विच जिन्ने अखर आए हुए ना ये अखर विष्णु शिव गोविंद आए हुए ने ना ये अखर वेद पुराण सिमृति सुधाखर ये अखर शुद्ध किते ने किन्ने राम नाम एक आखर आखर नु राम नाम दे नाल बुलाते रहे आखिर वो तत् ज्ञान के नाल बुलाते रहे सोते सिफत साथ सगल का मतलब यह है ये अखरे सोते ने इन्हों के अर्थ दसे ने नवे वेद आए अर्थ दसे ने फिर अर्था ने अनर्थ करते इन्होंने जिम्मे असं गुरु के अर्थ के अनर्थ करते नानक गुरु कह के असी नहीं किते गुरु तो परमेश्वर है ना जमदा ना मर्द असी नानक गुरु कह के अनर्थ करता वो ये करते ही होंगे ने सारे ये सारे ही करते होंगे ने पिछे वाले जिन्हों के पल्ले नहीं ना रहता धर्म वो यही कुछ करते होंगे ने वो पता होंगे भी इन्होंने पल्ले कुछ नहीं है इन्ने को कर चुके ने उन्होंने तो यह होंगे भी साडा साडे बड़े को एक वर्षा सीगा बुजुर्गों कोठे से खड़ के काबुल के पठान उतो मिल लेंगे बस वो कहता साडे बुजुर्गों की कमाई सी वो खोलनी सी वो पूर्व तो पश्चिम तक लंबी सी वो कहते साडा वर्षा एडा सी कहता थोड़ा परसा रख दे कहते थोड़ी खुरली च हूँ जे तक खुरली छोटी है असी वो सारे झूठ बोले जड़े झूठ हिंदुआ ने बोले सी जे तो असी कहने भी बाबे दीप सिंह ने सिर नहीं रख के लड़िया तो मरते हैं जे हुण ओह कहिंदे ने खड़क सिंह ने सिर रखे चक्या असीं कहिंदे चक्या नहीं जा सकता हुण कह नहीं सकते खड़क सिंह असीं मन बैठे दीप सिंह ने सिर चक्या ओह सारियां गल्लां साडे नाल जोड़ती ना जिन्हां तों गुरबाणी खिलाफ सी तां असीं किवें कहीए जे असीं कहिंदे वी वर दित्ता नहीं जा सकता फिर गठे वाली साखी बाबे बुढ़े वाली ओह मजबूर कर जाते तुहाडे बाबे बुढ़े ने नहीं वर दित्ता जे असीं कहांगे नहीं दित्ता तां मरदे हां जे कहने दिता तो मरते हैं फिर गुरबाणी तो जाने ऐ फस गए जे तो मरते हैं तो मरते हैं नहीं मरते तो मरते हैं दोवें पासी मौत है जे तो मरते हैं बाबे बुढ़े ने मर दिता फिर तो गुरबाणी तो झूठे पैने कि जमण पलना हुक्म है नहीं मरते तो थोड़ा मनिया हुआ आत्मा नहीं मनती फसते हैं इत्थे फस गई सिक्खी झूठ बाल लिया सी घर उन्हें किवें कहीए सारा झूठ है गलती करके माफी मंगनी बहुत औखी है बस ये मनना के हुण झूठ है साडे ये औखा होया हड्डी बड़ी है गले दी गल च हड्डी फस गई है सारा इतिहास झूठ जिहड़ा प्रचार कर लिया ना जरा झूठ उ हलक च हड्डी बन गई कही भी जाते ने सोधो गुरबाणी अनुसार कही जाते रहने सोधो जिदन सोध्या कख भी नहीं रहना पहला गुरबाणी तो देख लो भी गुरबाणी कहती की है फिर सोधांगे भाई साढ़े को कसौटी जद है वो नहीं रौला पाई जाते ने गुरबाणी अनुसार सोधो गुरबाणी अनुसार सोधो गुरबाणी की है पहला तो यह दसो गुरमंत कहती की है पहला वो पैमाना का लियाओ जिदे नापना तुम सब कुछ वो गज चाहिए गज गज नामदेव को सीगा कैंची भी सी नामदेव को मन मेरा गज मन जिदन सीधा हो गया ना इन्हों का सीधा गुरमत नू मन गया बल छड़ते ने उदन को गज आ जूगा अब तो मन चाहते बल ने मनता ही नहीं गुरबाणी ए करके लंघ जाता ना तरमीमा कढ़ता फिर उतों जब वो साखी है एक पास ये है तरमीमा नहीं कढ़नी फिर उतो पर छट्टे मार देने मन मेरा गज जीबा मेरी काती फिर जीव काती बनू सच झूठ का फैसला जीव करूंगी बे झूठ है फिर
ਮੱਪ ਮੱਪ ਕੱਟ ਹੈ ਜਮਕੀ ਫਾਸੀ, ਜਮਕੀ ਫਾਸੀ ਫਿਰ ਨਾਪ ਕੇ ਕੱਟ ਹੋਣੀ। ਇੰਨੀ ਗੱਲ ਸੱਚ ਹੈ, ਇੰਨੀ ਝੂਠ। ਤੂੰ ਫੀਤਾ ਗਾਇਤਾ ਪਹਿਲਾਂ ਪੈਦਾ ਕਰ ਲਓ। ਜਿੰਨਾ ਚਿਰ ਗੁਰਬਾਣੀ ਦੀ ਸਮਝ ਨਹੀਂ ਹੈ, ਅਰਥਾਂ ਦਾ ਬੋਧ ਨਹੀਂ ਹੈ, ਉਹਨਾਂ ਚਿਰ ਕੁਛ ਵੀ ਨਹੀਂ ਬਣ ਸਕਦਾ। ਨਾ ਤੁਹਾਡਾ ਇਤਿਹਾਸ ਸੋਧ ਹੋਵੇ, ਜਾਂ ਤੁਹਾਡੇ ਕੋਲ ਮੀਟਰੇ ਨਹੀਂ ਹੈ, ਸੋਧਣਾ ਕਾਹਦੇ ਨਾਲ। ਗੁਰਮਤ ਅਨੁਸਾਰ ਦੇਖੋ ਜੀ, ਦਸ ਗ੍ਰੰਥ ਨੂੰ ਗੁਰਮਤ ਦਾ ਪਤਾ ਨਹੀਂ, ਦਸ ਗ੍ਰੰਥ ਨੂੰ ਪਹਿਲਾਂ ਦੇਖ ਲਓ, ਫਿਰ ਤੁਸੀਂ ਕਿਹੜੀ ਮਤ ਨਾਲ ਦੇਖਿਆ, ਕਿਹੜੀ ਅੱਖ ਨਾਲ ਦੇਖਿਆ ਗੁਰੂ ਦਸ ਗ੍ਰੰਥ ਗਲਤ ਹੈ। ਜਾਂ ਤੁਹਾਡੇ ਕੋਲ ਅੱਖ ਨਹੀਂ ਹੈ, ਉਹ ਦੂਈ ਨੈਣਾ ਤਾਂ ਹੈ ਨਹੀਂ, ਇਹ ਦੂਈ ਨੈਣਾ ਮਤ ਛੂ ਹੈ, ਉਹ ਅੱਖ ਤਾਂ ਹੈ ਉਹ ਨਹੀਂ ਕਿਸੇ ਕੋਲ। ਕਿਹੜੀ ਅੱਖ ਨਾਲ ਦੇਖ ਕੇ ਪਹਿਲਾਂ ਫੈਸਲਾ ਕੀਤਾ ਤੁਸੀਂ? ਜਿਹਦੇ ਕੋਲੋਂ ਅੱਖ ਨਹੀਂ ਉਹਨੇ ਫੈਸਲਾ ਕਿਵੇਂ ਦੇ ਦਿੱਤਾ? ਜਿਹਨੇ ਫੈਸਲਾ ਦਿੱਤਾ ਗੁਰਬਾਣੀ ਦਾ ਅਰਥ ਕਰੇ, ਗੁਰਬਾਣੀ ਦਾ ਅਰਥ ਕਰਕੇ ਦਿਖਾਵੇ। ਫੈਸਲਾ ਉਹਦਾ ਅਸੀਂ ਮੰਨ ਲਾਂਗੇ, ਗੁਰਬਾਣੀ ਨੂੰ ਅਰਥਾ ਦੇਵੇ ਸਾਰੀ ਮੰਨ ਲਾਂਗੇ ਫੈਸਲਾ। ਤੁਹਾਡਾ ਕਿਹਾ ਠੀਕ ਹੈ ਵੀ ਦਸ ਗ੍ਰੰਥ ਹੈ ਨਹੀਂ, ਸਾਰਾ ਹੀ ਇਹਦੇ ਅਰਥ ਕਰੋ ਸਾਰੀ ਦੇ, ਇਹਦੇ ਤੁਹਾਨੂੰ ਅਰਥ ਆਉਂਦੇ ਨਹੀਂ, ਉਹ ਫੈਸਲਾ ਤੁਹਾਡਾ ਕਿਵੇਂ ਮੰਨ ਲਈਏ? ਤੁਸੀਂ ਤਾਂ ਮਨਮੁੱਖ ਹੋ। ਉਹ ਆਦਮੀ ਨੂੰ ਖੋਤਾ ਦੀਨਾ ਨਹੀਂ ਖੜਾ, ਕੀੜੀ ਦੱਸ ਰਿਹਾ ਚੱਲਦੀ ਹੈ, ਕੀੜੀ ਦੇ ਪੈਰ ਕਹਿ ਰਹੇ, ਕੀੜੀ ਦੀਆਂ ਡੰਗਾਂ ਦੱਸ ਰਿਹਾ ਕਹਿ ਰਹੇ, ਖੋਤਾ ਦੀਦਾ ਨਹੀਂ। ਜਿਹਨੂੰ ਖੋਤਾ ਨਹੀਂ ਦੀਦਾ, ਉਹ ਕੀੜੀ ਦੀਆਂ ਲੱਤਾਂ ਕਿਵੇਂ ਮੰਨ ਲਈਏ? ਵੀ ਕੀੜੀ ਦੇ ਢਾਈ ਲੱਤਾਂ ਨੇ, ਉਹ ਕਹਿੰਦਾ ਕੀੜੀ ਦੀਆਂ ਲੱਤਾਂ ਦੀਦੇ, ਖੋਤਾ ਮੈਨੂੰ ਦੀਦਾ ਨਹੀਂ, ਇਹ ਹੋਰ ਖੋਤਾ ਦਾ ਦੀਨਾ ਨਹੀਂ ਹੈਗਾ, ਕੀੜੀ ਦੇ ਢਾਈ ਉਹ ਲੱਤਾਂ ਨੇ ਦੀਦੀਆਂ ਨੇ, ਕਿਵੇਂ ਦੀਦੀਆਂ ਨੇ? ਕਿਹੜੀ ਅੱਖ ਨਾਲ ਦੀਦੀਆਂ ਨੇ? ਅੱਖ ਤਾਂ ਉਹ ਹੈ ਜਿਹਦੇ ਨਾਲ ਖੋਤਾ ਦੀਦਾ ਤੁਹਾਨੂੰ, ਅੱਖ ਤਾਂ ਉਹ ਹੈ ਜਿਹਦੇ ਨਾਲ ਇਹ ਨਹੀਂ ਪਤਾ ਲੱਗਿਆ, ਕਰ ਅਬਦਾਲੀ ਭੇਸਵਾ, ਆਓ ਕਲੰਦਰ ਕੇਸਵਾ ਕਿਹਾ ਸੀ ਅਬਦਾਲੀ ਭੇਸਵਾ, ਉਹਨੇ ਹਮੇਸ਼ਾ ਅਬਦਾਲੀ ਬੰਨੀ ਬੈਠੇ ਤੁਸੀਂ ਹੁਣ ਤਾਈ, ਉਹ ਅੱਖ ਹੈ ਤੁਹਾਡੇ ਕੋਲ ਜਿਹਦੇ ਨਾਲ ਖੋਤਾ ਵੀ ਨਹੀਂ ਦਿਖਿਆ, ਇਹਦੇ ਨਾਲ ਖੋਤਾ ਵੀ ਨਹੀਂ ਦਿਖਿਆ। ਹੋਰ 50 ਪੰਕਤੀਆਂ ਨੇ, ਉਹ ਹਮੇਸ਼ਾ ਅਬਦਾਲੀ 450 ਸਾਲ ਬਾਅਦ ਹੋਇਆ ਤਾਂ ਪਹਿਲਾਂ ਹੋਇਆ, ਹਾਂ ਬਾਅਦ ਹੋਇਆ, ਇਹ ਪੰਕਤੀ 450 ਸਾਲ ਪਹਿਲਾਂ ਦੀ ਲਿਖੀ ਹੋਈ ਹੈ। ਹਮੇਸ਼ਾ ਅਬਦਾਲੀ 450 ਸਾਲ ਬਾਅਦ ਪੈਦਾ ਹੋਇਆ, ਪੰਕਤੀ ਲਿਖੀ ਨਾਮਦੇਵ ਦੀ, ਹਮੇਸ਼ਾ ਅਬਦਾਲੀ ਹੋਇਆ ਕਾਦਲ, ਤੁਸੀਂ ਹਮੇਸ਼ਾ ਅਬਦਾਲੀ ਨਾਲ ਜੋੜਤੀ, ਤਾਂ ਖੋਤਾ ਦੀ ਨਾ ਤੁਹਾਨੂੰ, ਇਹਨਾਂ ਨੂੰ ਖੋਤਾ ਦੀਦਾ। ਗੱਲਾਂ ਵਾਰਦੇ ਨੇ ਬੜਬੜੀਆਂ,